सिद्धू मूसेवाले की हवेली ते सिद्धू दे माता पिता नूं मिलण दे लई हर रोज़ दूरों दूरों सिद्धू दे फैनस पहुँच रहे ने। इसे दौरान ही गुरदासपुर तो एक नौजवान सिद्धू दे 5911 वर्गा ट्रैक्टर तैयार करवा के लिया अते इस नूं चलाउंदिया होया सिद्धू मूसेवाले दे पिता बापू बलकौर सिंह भी काफ़ी भावुक होंदे विखाई दिते अते गल्लबात करदिया उन्हां कहा कि मैं भी कोशिश करदा कि सिद्धू मूसेवाले वर्गा बनिया जा सके। सिद्धू का जिहड़ा ब्रांड बनया होया है 5911 कोई भी नवा ट्रैक्टर लैंदा जां उहनूं तैयार करवाउंदा उह इक वारी रह जरूर लैके जांदा इत्थों कित्थों करवाया सी मैं भी उत्थों करवा के लिआउणा है। पिछले दिन भी तुसीं देखिआ होगा मैं मानसा तों आ रहा सी पुल तों उतरन लग्गिआ तां उत्थें भी लड़के रस्ते मैनूं रोक लिआ भी असीं तैयार करवा के लिआ बापू नूं गिफ्ट करना है ते वधिआ नौजवानां दा रुझान बणिआ है ना। ट्रैक्टर नाल प्यार पिआ तां खेती नाल भी पऊगा तां इक चंगी गल्ल है। ਜਦੋਂ ਸਿੱਧੂ ਅੰਕਲ ਚਲਾਉਂਦਾ ਹੁੰਦਾ ਸੀ ਟਰੈਕਟਰ ਅੱਜ ਜਦੋਂ ਤੁਸੀਂ ਬੈਠੇ ਸੀਟ 'ਤੇ ਤਾਂ ਭੁਲੇਖਾ ਪਿਆ ਵੀ ਜਿਵੇਂ ਸਿੱਧੂ ਖੁਦ ਟਰੈਕਟਰ ਚਲਾ ਰਿਹਾ ਹੋਵੇ ਅੱਜ ਤੁਸੀਂ ਬੈਠੇ ਸੀਟ 'ਤੇ ਕਿਵੇਂ? ਦੇਖੋ ਮੇਰੀ ਵੀ ਕੋਸ਼ਿਸ਼ ਤਾਂ ਇਹੀ ਹੈ ਵੀ ਜੋ ਸਿੱਧੂ ਦਾ ਜਿਸ ਤਰ੍ਹਾਂ ਦਾ ਸੁਭਾਅ ਸੀ ਹੈ ਨਾ ਉੱਦਾਂ ਹੀ ਜ਼ਿੰਦਗੀ ਚੱਲਦੀ ਰਹੇ ਅੱਗੇ ਬਾਬੇ ਦੇ ਉੱਤੇ ਜਿੱਦਾਂ ਕੋਈ ਹੁਕਮ ਹੋਊਗਾ ਉੱਦਾਂ ਕਰਦੇ ਰਹਾਂਗੇ। ਭਾਈ ਮੇਰਾ ਨਾਮ ਰਾਜ ਹੈ। ਹਾਂਜੀ ਮੈਂ ਗੁਰਦਾਸਪੁਰ ਤੋਂ ਆਇਆ ਟਰੈਕਟਰ 'ਤੇ ਆਏ ਸੀ। ਮੈਂ ਐਕਚੁਅਲੀ 5911 ਲੈ ਕੇ ਆਇਆ। ਸਭ ਤੋਂ ਪਹਿਲਾਂ ਮੈਂ ਘਰ ਲੈ ਕੇ ਨਹੀਂ ਇੱਥੇ ਲੈ ਕੇ ਆਇਆ ਕਿਉਂਕਿ ਮੈਂ ਸਿੱਧੂ ਮੂਸੇਵਾਲ ਦਾ ਕਾਫੀ ਵੱਡਾ ਫੈਨ ਹਾਂ। ਕਾਫੀ ਡਾਊਨ ਟੂ ਅਰਥ ਬੰਦੇ ਸੀ ਅਤੇ ਵਧੀਆ ਨੇਚਰ ਲੱਗਦਾ ਸੀ। ਮੇਰਾ ਵੀ ਨੇਚਰ ਉਹਨਾਂ ਵਰਗਾ ਹੀ ਹੈ। ਮੈਂ ਵੀ ਪਿੰਡ ਨਾਲ ਹੀ ਜੁੜਿਆ ਜ਼ਿਆਦਾ। ਮੈਨੂੰ ਵੀ ਔਫਰ ਬਥੇਰੇ ਆਉਂਦੇ ਆ ਚੰਡੀਗੜ੍ਹ ਵੱਡੇ ਵੱਡੇ ਸ਼ਹਿਰਾਂ 'ਚ ਬੰਬੇ ਵਿੱਚ ਨਹੀਂ ਜਾਂਦਾ ਪਰ ਮੈਂ ਪਿੰਡ ਵਿੱਚ ਹੀ ਰਹਿੰਦਾ ਆਪਣੇ ਉੱਥੇ ਕੰਮ ਕਰਨਾ। ਮੈਂ ਬ੍ਰਾਂਚ ਮੈਨੇਜਰ ਹਾਂ ਭਾਈ ਡੋਮਿਨੋਜ਼ ਪੀਜ਼ਾ ਵਿੱਚ ਐਜ਼ ਆ ਰੈਸਟੋਰੈਂਟ ਮੈਨੇਜਰ ਕੰਮ ਕਰਨਾ। ਮੈਂ ਸਾਰੇ ਰੈਸਟੋਰੈਂਟ ਚਲਾਏ ਆ ਜਲੰਧਰ ਦੇ ਸਾਰੇ ਪਟਿਆਲੇ ਵੀ ਔਫਰ ਆਇਆ ਮੈਨੂੰ ਮਨਾ ਕਰਤਾ ਉੱਥੇ ਮੈਂ। ਕਿੰਨੇ ਪੈਸੇ 'ਤੇ ਲੱਗੇ ਆ ਤੁਹਾਨੂੰ ਕਿਵੇਂ ਪ੍ਰੇਰਣਾ ਮਿਲੀ ਵੀ 5911 ਹੀ ਤਿਆਰ ਕਰਾਉਣਾ? ਹਾਂਜੀ ਕਿੰਨੇ ਪੈਸੇ ਲੱਗੇ ਅਤੇ ਤੁਹਾਨੂੰ ਕਿੱਥੋਂ ਪ੍ਰੇਰਣਾ ਮਿਲੀ ਵੀ 5911? 4 ਲੱਖ ਤਾਂ ਲਿਆ ਮੈਂ ਐਕਚੁਅਲੀ। ਮੈਨੂੰ ਸ਼ੁਰੂ ਤੋਂ ਹੀ ਗੱਡੀ ਦਾ ਇੰਨਾ ਸ਼ੌਂਕ ਹੈ ਨਹੀਂ, ਮੇਰੇ ਘਰ ਗੱਡੀ ਹੈ ਨਹੀਂ ਹੈ। ਮੋਟਰਸਾਈਕਲ ਆ ਮੇਰੇ ਕੋਲ, ਪਲਸਰ 180cc ਹੈ। ਉਹ ਵੀ ਜਦੋਂ ਪਹਿਲੀ ਵਾਰੀ ਆਇਆ ਸੀ ਅਤੇ ਸਭ ਤੋਂ ਪਹਿਲਾਂ ਪੂਰੇ ਗੁਰਦਾਸਪੁਰ ਵਿੱਚ ਮੈਂ ਹੀ ਲਿਆ ਸੀ, ਸਪੈਸ਼ਲੀ ਪੂਨੇ ਤੋਂ ਮੰਗਵਾਇਆ ਸੀ ਮੈਂ। ਘਰ ਦੇ ਕਹਿੰਦੇ ਮੈਨੂੰ ਗੱਡੀ ਲੈ ਲਾ, ਗੱਡੀ ਬਲੈਰੋ ਲੈ ਲਾ ਜਾਂ ਫਿਰ ਥਾਰ ਲੈ ਲਾ। ਮੈਂ ਨਹੀਂ ਲੈਣਾ ਅਤੇ ਟਰੈਕਟਰ ਲੈਣਾ, ਮੈਂ 5911 ਲੈਣਾ। ਕਿਉਂ? ਉੱਦਾਂ ਹੀ ਮੈਨੂੰ ਸ਼ੁਰੂ ਤੋਂ ਸ਼ੌਂਕ ਰਿਹਾ, ਪਲੱਸ ਸਿੱਧੂ ਮੂਸੇਵਾਲ ਜੀ ਦਾ ਬ੍ਰਾਂਡ ਹੀ ਹੈ ਤਾਂ ਕਰਕੇ। ਕਾਫੀ ਬ੍ਰਾਂਡ ਬਣਾਇਆ ਉਹਨਾਂ ਨੇ, ਕਾਫੀ ਡਾਊਨ ਟੂ ਅਰਥ ਹੀ ਉਹ ਜੁੜੇ ਹੋਏ ਇਹਨਾਂ ਚੀਜ਼ਾਂ ਨੂੰ। ਅੱਜ ਕੀ ਕੁਝ ਸਮਝਿਆ ਇਹਨਾਂ ਤੋਂ ਫਿਰ ਟਰੈਕਟਰ 'ਤੇ ਬੈਠੇ ਜੀ ਨਾਲ? ਕਾਫੀ ਚੀਜ਼ਾਂ ਸਮਝਾਈਆਂ ਇਹਨਾਂ ਨੇ, ਗੇਅਰ ਕਿੱਦਾਂ ਪੈਣੇ ਆ, ਕਿੱਦਾਂ ਚੱਲਣਾ। ਮੈਨੂੰ ਤਾਂ ਚਲਾਉਣਾ ਨਹੀਂ ਆਉਂਦਾ, ਮੈਂ ਸਪੈਸ਼ਲੀ ਡਰਾਈਵਰ ਲੈ ਕੇ ਆਇਆ ਉੱਧਰੋਂ ਗੁਰਦਾਸਪੁਰ ਤੋਂ ਡਰਾਈਵਰ ਲੈ ਕੇ ਆਇਆ ਅਤੇ ਸਿੱਖਾਂਗਾ ਹੁਣ ਜਿੱਦਾਂ ਉਹਨਾਂ ਚੀਜ਼ਾਂ ਸਿਖਾਈਆਂ। ਹਾਂਜੀ ਹੋਰ ਇਹਨੂੰ ਮੋਡੀਫਾਈ ਕਰਾਵਾਂਗੇ। ਮੈਨੂੰ ਸਿੱਧੂ ਦੇ ਜਿਹੜੇ ਡੈਡੀ ਜੀ ਹੈਗੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਨੰਬਰ ਦੇਣ ਜਿੱਥੋਂ ਸਿੱਧੂ ਮੂਸੇਵਾਲ ਦੇ ਜਿਹੜਾ ਹੈਗਾ ਟਰੈਕਟਰ ਮੋਡੀਫਾਈ ਕਰਾਇਆ ਸੀ, ਤਾਂ ਉੱਧਰੋਂ ਮੈਂ ਵੀ ਕਰਾ ਲਵਾਂਗਾ।